बिस्मिल्लाहिर्रहमानिर्रहीम। दोस्तों ਤੁਹਾਡਾ ਵਾਸਤੇ ਸਾਡਾ ਭਾਈ ਮਾਜ਼ੂਲਾ ਰਾਈ ਟਰੈਕਟਰ YouTube ਚੈਨਲ ਤੇ ਲੈ ਕੇ ਆਇਆ ਜੀ ਮੈਸੀ ਫਰਗੂਸਨ 240 ਤੇ ਮਾਡਲ ਹੈਗਾ ਜੀ 2018 ਮਾਡਲ ਟਰੈਕਟਰ ਹੈ ਜੀ। ਤੇ ਟਰੈਕਟਰ ਇਹ ਦੇਖ ਲਓ ਜੀ ਤੁਹਾਡੇ ਸਾਹਮਣੇ ਆ। ਇਹ ਇੱਥੋਂ ਨਜ਼ਰ ਮਾਰੋ ਟਰੈਕਟਰ ਨੂੰ, ਇੱਥੋਂ ਨਜ਼ਰ ਮਾਰੋ, ਠੀਕ ਹੋ ਗਿਆ, ਬਿਲਕੁਲ VIP ਟਰੈਕਟਰ ਹੈ ਜੀ ਹਰ ਪਾਸੇ, ਠੀਕ ਹੋ ਗਿਆ। ਉਸ ਤੋਂ ਬਾਅਦ ਆ ਜਿਹੜੀਆਂ ਚਿੱਟਾਂ ਚੁੱਟਾਂ ਉੱਤੇ ਲੱਗੀਆਂ ਨਾ ਜਿੰਨੀਆਂ ਵੀ, ਇਹ ਕਿਸੇ ਕੋਈ ਵੀ ਚਿੱਟ ਇਸ ਇਹ ਸ਼ੋਰੂਮ ਦੀ ਨਹੀਂ ਹੈਗੀ, ਠੀਕ ਹੋ ਗਿਆ। ਇਹ ਦੇਖੋ, ਉਸ ਤੋਂ ਬਾਅਦ ਇਹ ਇੱਥੋਂ ਨਜ਼ਰ ਮਾਰੋ, ਠੀਕ ਹੋ ਗਿਆ। ਇਹ ਦੇਖੋ ਪਿੱਛੇ ਹੁੱਕ ਲੱਗੀ ਹੈ ਟਰੈਕਟਰ ਦੇ, ਠੀਕ ਹੋ ਗਿਆ। ਤੇ ਉਸ ਤੋਂ ਬਾਅਦ ਲੈਂਕਾਂ ਸ਼ੰਕਾਂ ਬਿਲਕੁਲ ਸਾਫ਼ ਸੁਥਰੀਆਂ VIP ਬਾਹਰਲੇ ਸੰਗਲ ਲੱਗੇ ਹੋਏ ਆ। ਤੇ ਉਸ ਤੋਂ ਬਾਅਦ ਮੁਕੰਮਲ ਹੋ ਗਿਆ ਜੀ ਟਰੈਕਟਰ ਦਾ, ਤੁਹਾਨੂੰ ਰਿਵਿਊ ਕਰਵਾ ਦਿੱਤਾ ਵਾ ਜੀ। ਬਾਰ-ਬਾਰ ਕਹਿ ਰਹੇ ਹਾਂ ਜੀ ਮਾਲਕਾਂ ਦਾ ਨੰਬਰ ਅਸੀਂ ਕੋਈ ਨਹੀਂ ਦੇਣਾ। 14.5 ਲੱਖ ਰੁਪਈਆ ਟਰੈਕਟਰ ਦੀ ਡਿਮਾਂਡ ਮਾਲਕ ਕਰਦੇ ਪਏ ਜੀ। ਤੇ ਉਸ ਤੋਂ ਬਾਅਦ ਇਹ ਜਿਹੜੇ ਟਰੈਕਟਰ ਆ ਤੁਸੀਂ ਇੱਥੇ ਆ ਕੇ ਖਰੀਦਣਾ, ਇਹ ਹੈਗਾ ਟਰੈਕਟਰ ਸ਼ੋਰੂਮ ਹੈਗਾ ਜੀ ਖੜਾ ਜੀ ਆਪਣਾ ਜੰਮਲ ਟਰੈਕਟਰ ਸ਼ੋਰੂਮ ਦੇ ਉੱਤੇ ਟਰੈਕਟਰ ਖੜਾ ਵਾ ਜੀ। ਉਸ ਤੋਂ ਬਾਅਦ ਇਹਦੀ ਜ਼ਿਲ੍ਹਾ ਭਾਵਨਗਰ ਤਹਿਸੀਲ ਹਰੂਨਾਬਾਦ ਦੇ ਵਿੱਚ ਟਰੈਕਟਰ ਖੜਾ ਵਾ ਜੀ, ਜਿਹਨੂੰ ਤੁਸੀਂ ਦੇਖ ਲੈਣਾ। ਤੇ ਉਸ ਤੋਂ ਬਾਅਦ ਹੋਰ ਇਸ ਤੋਂ ਬਾਅਦ ਇਹਦੀ ਤਫਸੀਲ ਹੁੰਦੀ ਆ, ਬਸ ਇਹੀ ਆ। ਤੇ ਤੁਸੀਂ ਇੱਥੇ ਆ ਕੇ ਟਰੈਕਟਰ ਖਰੀਦਣਾ ਜੀ, ਮਾਲਕ ਖੁਦ ਨੰਬਰ ਨਹੀਂ ਦਿੰਦੇ, ਕਿਉਂਕਿ ਅਸੀਂ ਇੱਥੇ ਆ ਕੇ ਦੁਬਾਰਾ ਵੀ ਵੀਡੀਓ ਬਣਾਉਣੀਆਂ ਹੁੰਦੀਆਂ। ਮਾਲਕ ਕਹਿੰਦੇ ਤੁਸੀਂ ਸਾਡਾ ਨੰਬਰ ਦੇਣਾ, ਦੁਬਾਰਾ ਵੀਡੀਓ ਨਹੀਂ ਬਣਾਉਣ ਦਿੰਦੇ ਟਰੈਕਟਰ ਦੀ ਨਾ। ਇਸ ਵਜ੍ਹਾ ਤੋਂ ਅਸੀਂ ਫਿਰ ਇਹ ਕਿਸੇ ਦਾ ਨੰਬਰ, ਮਾਲਕ ਦਾ ਨੰਬਰ ਨਹੀਂ ਦੇਈਦਾ ਤੁਹਾਨੂੰ। ਤੇ ਦੇਖ ਲਓ ਜੀ, ਪਸੰਦ ਕਰ ਲਓ। ਅਗਰ ਕੀਮਤ ਵੀ ਪਸੰਦ ਆਉਂਦੀ, ਟਰੈਕਟਰ ਪਸੰਦ ਆਉਂਦਾ, ਤੇ ਤੁਸੀਂ ਤੁਸੀਂ ਸਾਡੇ ਕੋਲ ਡਿਮਾਂਡ ਕਰਨੀ ਹੈ ਕਮੈਂਟ ਦੇ ਵਿੱਚ ਵੀ ਨੰਬਰ ਸਾਨੂੰ ਦਿਓ ਜਾਂ ਜੋ ਵੀ ਆ, ਫਿਰ ਤੁਹਾਨੂੰ ਅਸੀਂ ਆਪਦਾ ਨੰਬਰ ਦਿਆਂਗੇ। ਤੇ ਉਸ ਤੋਂ ਬਾਅਦ ਨੰਬਰ ਦੇਣ ਤੋਂ ਬਾਅਦ ਫਿਰ ਤੁਸੀਂ ਮੈਂ ਤੁਹਾਨੂੰ ਪੁੱਛ ਕੇ ਦੱਸ ਦੂੰਗਾ ਵੀ ਟਰੈਕਟਰ ਇੱਥੇ ਖੜਾ ਵਾ ਨਹੀਂ ਖੜਾ ਸ਼ੋਰੂਮ ਦੇ ਉੱਤੇ। ਜੇਕਰ ਖੜਾ ਵਾ ਤੇ ਤੁਸੀਂ ਡਾਇਰੈਕਟ ਆ ਜਾਣਾ ਇੱਥੇ, ਠੀਕ ਹੋ ਗਿਆ। ਮੈਂ ਤੁਹਾਨੂੰ ਮੁਕੰਮਲ ਐਡਰੈਸ ਦੇ ਦੂੰਗਾ, ਆ ਕੇ ਤੁਸੀਂ ਖੁਦ ਖਰੀਦ ਜਾਣਾ।